ਬਾਈ ਇਹਨਾਂ ਦਾ ਕੀ ਕਸੂਰ ਸੀ ਯਾਰ। ਜਦੋਂ ਇੱਕ ਪੌਦਾ ਆਪਾਂ ਲਾਉਂਦੇ ਹਾਂ ਛੋਟਾ, ਉਹਨੂੰ ਵੱਡਾ ਹੋਣ ਤੇ 8-10 ਸਾਲ ਲੱਗ ਜਾਂਦੇ ਆ। ਤੇ ਇਹਨਾਂ ਤੋਂ ਬਿਨਾ ਧਰਤੀ ਤੇ ਜੀਵਨ ਦੀ ਹੋਂਦ ਸੰਭਵ ਹੀ ਨਹੀਂ। ਉਹਨਾਂ ਪੰਛੀਆਂ ਦਾ ਕੀ ਕਸੂਰ ਸੀ ਜਿਹੜੇ ਇਹਨਾਂ ਤੇ ਆਪਣਾ ਘਰ ਬਣਾ ਕੇ ਰਹਿੰਦੇ ਸਨ। ਕੁਦਰਤ ਨਾਲ ਖਿਲਵਾੜ ਦਾ ਖਮਿਆਜ਼ਾ ਮਨੁੱਖ ਨੂੰ ਜ਼ਰੂਰ ਭੁਗਤਣਾ ਪੈਂਦਾ ਹੈ।